ਫਾਜ਼ਿਲਕਾ ਦੇ ਮਲੋਟ ਚੌਂਕ ਦੇ ਵਿੱਚ ਅਵੈਧ ਕਬਜ਼ੇ ਹਟਾਉਣ ਪਹੁੰਚੇ ਨਗਰ ਕੌਂਸਲ ਅਮਲੇ ਦੇ ਨਾਲ ਦੁਕਾਨਦਾਰਾਂ ਦੀ ਹੋਈ ਤਿੱਖੀ ਬਹਿਸ ਦੁਕਾਨਦਾਰਾਂ ਨੇ ਕਿਹਾ ਕੀਤੀ ਜਾ ਰਹੀ ਹੈ ਤੱਕੇਸ਼ਾਹੀ ਫਾਜ਼ਿਲਕਾ ਦੇ ਵਿੱਚ ਨਗਰ ਕੌਂਸਲ ਅਮਲੇ ਵੱਲੋਂ ਪੁਲਿਸ ਨੂੰ ਨਾਲ ਲੈ ਕੇ ਅਵੈਧ ਕਬਜ਼ਾ ਹਟਾਓ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ ਜਿਸ ਦੇ ਤਹਿਤ ਮਲੋਟ ਚੌਂਕ ਦੇ ਵਿੱਚ ਵੀ ਨਗਰ ਕੌਂਸਲ ਅਮਲੇ ਵੱਲੋਂ ਅਵੈਧ ਕਬਜ਼ੇ ਹਟਾਏ ਗਏ ਹਨ ਜਿਸ ਤੋਂ ਬਾਅਦ ਇੱਥੇ ਮੌਜੂਦ ਦੁਕਾਨਦਾਰਾਂ ਅਤੇ ਨਗਰ ਕੌਂਸਲ ਅਮਲੇ ਦੇ ਵਿਚਾਲੇ ਤਿੱਖੀ ਬਹਿਸ ਵੀ ਹੋਈ ਹੈ ਨਗਰ ਕੌਂਸਲ ਅਮਲੇ ਵੱਲੋਂ ਇੱਥੇ ਅਵੈਧ ਤੌਰ ਤੇ ਰੱਖੇ ਗਏ ਸਮਾਨ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਅਤੇ ਇਸ ਨੂੰ ਨਗਰ ਕੌਂਸਲ ਵੀ ਪਹੁੰਚਾਇਆ ਗਿਆ ਪੁਲਿਸ ਅਮਲੇ ਨੂੰ ਨਾਲ ਲੈ ਕੇ ਨਗਰ ਕੌਂਸਲ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ ਨਗਰ ਕੌਂਸਲ ਅਮਲੇ ਵੱਲੋਂ ਜਦੋਂ ਅਵੈਧ ਕਬਜ਼ੇ ਹਟਾਏ ਜਾ ਰਹੇ ਸਨ ਤਾਂ ਦੁਕਾਨਦਾਰਾਂ ਨਾਲ ਉਹਨਾਂ ਦੀ ਤਿੱਖੀ ਬਹਿਸ ਵੀ ਹੋਈ ਦੁਕਾਨਦਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਨਾਲ ਤੱਕੇਸ਼ਾਹੀ ਕੀਤੀ ਜਾ ਰਹੀ ਹੈ ਜਿਸ ਦੇ ਚਲਦੇ ਉਹਨਾਂ ਦਾ ਕਾਫੀ ਨੁਕਸਾਨ ਹੋ ਗਿਆ ਹੈ ਗੌਸ਼ਾਲਾ ਰੋਡ ਤੇ ਮੁੰਡਾ ਚਲਾਈ ਫਿਰਦਾ ਜੀ ਤੁਸੀਂ ਉਹਨੂੰ ਫੜੋ ਜੀ ਮੇਰੀ ਗੱਲ ਸਮਝਦੇ ਜੀ ਅਸੀਂ ਅਸੀਂ ਪਤਾ ਕੀ ਸਾਡੇ ਹੱਥ ਜੋੜ ਕੇ ਬੇਨਤੀ ਹੈ ਅਸੀਂ ਤੁਸੀਂ ਟਾਈਮ ਲੈ ਲਓ ਤਿੰਨ ਦਿਨ ਚਾਰ ਦਿਨ ਦਾ ਟਾਈਮ ਲੈ ਲਓ ਕੋਈ ਗੱਲ ਨਹੀਂ ਡੀਸੀ ਸਾਹਿਬ ਨੂੰ ਮਿਲ ਲਓ ਜਾ ਕੇ ਐਮਐਲਏ ਸਾਹਿਬ ਨੂੰ ਮਿਲ ਲਓ ਡੀਸੀ ਸਾਹਿਬ ਨੂੰ ਮਿਲ ਲਓ ਆਦੀ ਗੱਲ ਰੱਖ ਲਓ ਇੱਕ ਮਿੰਟ ਤੁਸੀਂ ਗੱਲ ਕਰ ਆਦੀ ਗੱਲ ਰੱਖ ਲਓ ਹੁਣ ਦੱਸੋ ਤੁਸੀਂ ਅੱਜ ਖੜੇ ਪੈਰ ਤੇ ਸਾਡਾ ਤੁਸੀਂ ਨੁਕਸਾਨ ਕੀਤਾ ਘੱਟੋ ਘੱਟ ਵੀ ਹਜ਼ਾਰਾਂ ਰੁਪਈਆਂ ਦਾ ਸਾਹਮਣਾ ਕੀ ਨੁਕਸਾਨ ਕੀਤਾ ਕੋਈ ਸਰਦਾਰ ਨਹੀਂ ਕੋਈ ਮੇਰਾ ਸਾਰਾ ਨੁਕਸਾਨ ਕਰਤਾ ਸਾਰਾ ਹੁਣ ਤੇਰੀ ਕਰਤਾ ਬਖਾਵਾ ਛੋਲਿਆਂ ਦੀ ਕੜਾਈ ਪਈ ਹੈ ਤੇ ਕਿਵੇਂ ਲੈਵਣ ਜੀ ਦਾ ਪਿਆ ਕਿਵੇਂ ਸਮਾਨ ਸਾਂਭਦਾ ਸਾਂਭਦਾ ਤਿੰਨ ਦਿਹਾੜੀਆਂ ਲੱਗ ਜਾਣੀਆਂ ਜੀ ਮੇਰੀਆਂ ਹਾਂਜੀ ਕੀ ਨਾਮ ਹੈ ਆਪਣਾ ਜੀ ਮੇਰੇ ਨਾਮ ਸਾਹਿਲ ਪੰਜਾਬ ਜੀ ਮੈਂ ਜੀਐਨਐਮ ਕਲੀਅਰ ਕੀਤੀ ਹੋਈ ਹੈ ਸਾਡਾ ਸਾਰਾ ਰੋਜ਼ਗਾਰ ਇਹੀ ਹੋਈ ਜੀ ਇੱਥੇ ਕਮਾ ਕੇ ਨੌਕਰੀ ਨਹੀਂ ਮਿਲੀ ਕੀ ਕਰੀਏ ਅਸੀਂ ਹੁਣ ਅਸੀਂ ਇੱਥੇ ਕਮਾ ਕੇ ਖਾਣਾ ਜੀ ਹੋਰ ਕੋਈ ਸਾਡਾ ਰੋਜ਼ਗਾਰ ਤਾਂ ਜ਼ਮੀਨਾਂ ਤਾਂ ਹੈ ਨਹੀਂ ਸਵੇਰੇ ਆ ਕੇ ਸਾਰੇ ਮਤੀਰੇ ਮਜ਼ਦੂਰੇ ਚੱਕ ਕੇ ਲਾਏ ਕਿੱਥੋਂ ਕਮਾਵਾਂਗੇ ਅਸੀਂ ਇੰਨੇ ਤਾਂ ਕਮਾਏ ਨੀ 3-4 ਹਜ਼ਾਰ ਰੁਪਈਏ ਜੀ ਸਾਰਾ ਕਮੇਟੀ ਮੇਰੇ ਉਹ ਫਰਿੱਜ ਮੇਰੀ ਜਗ੍ਹਾ ਤੇ ਪਏ ਨੇ ਚੱਕ ਕੇ ਲੈ ਚੱਲੇ ਨੇ ਮੇਰੀ ਸਾਰੀ ਜਗ੍ਹਾ ਤੇ ਪਏ ਨੇ ਚੱਕ ਕੇ ਲੈ ਚੱਲੇ ਨੇ ਉਹ ਸਾਰੇ ਰੇੜੀਆਂ ਚਕਾਓ ਨਾ ਸਾਹਮਣੇ ਉਧਰ ਮਾਰੋ ਦੱਸੋ ਸਾਰੀ ਕਮੇਟੀ ਥਾਂ ਸਾਰੀ ਕਮੇਟੀ ਥਾਂ ਕੋਈ ਮੈਨੂੰ ਹਵਾਲੇ ਰਜਿਸਟਰੀ ਕਿਸੇ ਕੋਲ ਹੈਗੀ ਸਾਰਾ ਚਕਾਓ ਖੋਕੇ ਜੋ ਉਹਨਾਂ ਨੇ ਸ਼ਟਰ ਤੱਕ ਲਾ ਲਏ ਨਜਾਇਜ਼ ਤੁਸੀਂ ਕੀ ਮੰਗ ਕੀ ਮੰਗ ਕੀ ਕਰ ਰਹੇ ਹੋ ਤੁਸੀਂ ਕੀ ਮੰਗ ਕਰ ਰਹੇ ਹੋ ਮੰਗੇ ਸਾਰਿਆਂ ਨੂੰ ਬਰਾਬਰ